देश दुनिया च वसदे पंजाबियों नूं जी आया। मैं हरजिंदर सिंह रंधावा, तुसीं देख रहे हो पंजाब टैलीविजन और मेरे नाल ने सीनियर जर्नलिस्ट मनप्रीत रंधावा। वेलकम। बहुत बहुत धन्यवाद तुहाडा रंधावा जी। मनप्रीत जी, जीवन की अपनी धारा वहिंदा रहिंदा है, लेकिन हर दिन कुछ ना कुछ नवा नाम वापरे, सानू भी अचवी लगी रहिंदी है। एक बड़ी चंगी खबर ने जिहड़ा मन दे अंदर एक हलूणा दिता है कि एक लंबे समय बाद पंजाब मुड़ के खुल रहा, जीवन आम वर्गा हो रहा। हफ्तावारी जिहड़ा करफ्यू सी उहनूं हटाता गया है, कॉलेज खोलण दी, यूनिवर्सिटियां खोलण दी मंजूरी मिली है और काफ़ी चीज़ां जिन्हां ने कुछ सकारात्मकता दिखाई आ, एक तरह नाल खड़ोत दा शिकार हो गए सां। पंजाब अपने मुहांदरे नालों वक्खरा वक्खरा दिसदा सी, भावें इह दुनिया दा वरतारा सी पर सानूं तां साडे नाल है ना। सो इह एक बड़ी चंगी खबर जिथे अगे गल करांगे कि किहड़ियां राहतां सानू इहदे च फायदा पहुँचा सकदियां। लेकिन दूजा मसला है, पंजाब वैसे दो तरह के मुहांदरे लैके तुरदा है। तुसीं चंडीगढ़ के आस पास मोहाली तो जीरकपुर नूं चले जाओ तां उह जिहड़ियां उच्चियां उच्चियां बिल्डिंग्स ने और चाली चाली मंजिले फ्लैट ने, वड्डे वड्डे मॉल ने, वड्डियां वड्डियां दफ्तरी जगह ने, इको पंजाब है। और उहदे च मैं बहुत सारा इस तरह का देखदा है कि वह खाली भी पिया है। वह बिल्डिंग्स तो उसर रही, लेकिन उन्होंने मन भी वासा बहुत घट है। दूजे पासे पंजाब के बाकी शहर जड़े आ उन्होंने मनप्रीत जी, तुसी देखोगे तो बहुत छोटिया कलोनिया, बहुत छोटे छोटे विस्थार हो रहे हैं जेडे अनप्लैंड भी आ। सो यह बड़ा बड़ा सवाल है कि एक पासे सानू 1300 करोड़ लई तरले मारने पै रहे हैं, एक पासे साढ़े कोल हजारां करोड़ की डिवेलपमेंट के काम हो रहे निजी हत्थां दे विच, सरकार नू काम चलाउण लई करजे लैने पैंदे आ। लेकिन चंडीगढ़ के आस पास जे ऐं देखिए तो इंज लगता जिवें नवा न्यूयॉर्क उसर रहा, जिवें नवा कैलीफोर्निया बन रहा, वड्डियां खुल्लियां रोड्स, इंज लगता पंजाब तो वध खुशहाल कोई नहीं होगा, गुरुग्राम जां बेंगलौर का भुलेखा पैंदा। मैनू सब तो पहला थोड़े नाल ये गल करनी है मनप्रीत जी कि एक पासे बेअदबी मामले रोज सामने आउंदे आ जिन्हां दा जिक्र ना छेड़िए चंगा नहीं लगता। 2 महीने के अंदर अंदर सिट ने चलान पेश करता है, किसानी संयुक्त मोर्चे ने एक कहता कि तुसीं सांभ के रखो करजे, पहला साढ़े पहलियां ते लीक मारो, नाल एक लाइन बोलती संयुक्त किसान मोर्चा कोई पार्टी नहीं बना रहा। तो अदरवाइज होर 3 अहम मुद्दे आ जिन्हां नूं मैं अगे जाके लऊंगा, जिहदे विच RSS ने ट्विटर दे नाल नाल जिहड़ी अपनी नवीं ऐप आ कू उहदे उत्ते भी हाजरी दर्ज करा। साढ़े जथेदार साहब कहिंदे आ कि RSS दे मुखी जिहड़े भागवत ने वो DNA कराउण कोई होर निकलूगा, आपसी विवाद ते दबंध बनिया रहिंदा है, भाईचारे धर्म एक दूजे दे नेड़े आउण लई हुंदे आ कि दूर धक्कण लई हुंदे आ, वड्डे बंदे छोटियां गल्लां क्यों करदे आ। इन सारे मसलियां ते गल करांगे, लेकिन पहलां आपां तुरदे आ कि पंजाब दे विच कुछ राहत मिली आ, इस राहत नूं तुसीं किवें लैंदे हो? रंधावा जी, तुसीं आप ही गल कहती है कि बड़ी तरह दीआं नैगेटिव खबरां आईआं पिछले दिनां दे विच, ते नकारात्मक जिहड़ी सोच सी उस नूं भी जन्म दिता इन्हां सारीआं चीज़ां ने, और यह बगैर किसी आधार तो नहीं सी। कारण यह सी रंधावा जी, तुहानूं पता 1.5 साल तो भी उपर का समा हो गया जदों तो यह COVID-19 वायरस की पूरी दुनिया शिकार हुई आ, और पंजाब कोई इस दुनिया तो बाहर नहीं है, ते पंजाब दे विच भी इसका असर देखा गया। तुसी देखो लगातार हुण 2 महीनों बाद कुछ राहत दी चीज मिली है, कुछ राहत की खबर मिली है, और लोगों नूं लगता कि शायद जिहड़े उन्हां दे बिजनेस रुके पए सी, व्यापार रुके पए सी, लोगों दीआं नौकरियां चलियां गईआं सी, ले ऑफ हो रही सी, किते ना किते हुण उहनूं रोक होएगी, उहदे विच रोक लगेगी, ते लोगों दे जिहड़े जनजीवन आ उह फिर आम वांगू जिहड़ा शुरू हो सकेगा। पंजाब सरकार ने जिस तरह तुसीं दस्सिया, कैप्टन अमरिंदर सिंह ने हुण कहा कि क्योंकि अज भी जे देखा जाए पिछले 24 घंटिया दौरान 229 के करीब केस आए ने, मामले आए ने नवे COVID-19 वायरस के, ते लगभग 11 मौतां हुई ने, जिन्हां विचों 3 मौतां पिछले वारी दी, यानी कि जिहड़ी पहला काउंट नहीं सी कीती गई, यानी कि लगभग 8 मौतां हुई। मौत तां वैसे एक भी माड़ी आ, लेकिन ज्यों ज्यों जिहड़े आंकड़े आ जिहड़े 200 ते चले गए सी, 150 तों उपर थले नहीं सी आउंदे, उह अज जे 8 ते आ गए आ, ते किते ना किते राहत दी खबर आ कि इह दिनो दिन मामले घट रहे आ, ते जिहड़ी पॉजिटिविटी रेट आ उह 0.4% तक रह गया। सो बहुत चंगी गल आ। दूसरी गल आ कि जिहड़ा नाइट करफ्यू लग्या सी, बहुत देर तो आपां देख रहे सी लगातार उह च वाधे कीते जा रहे सी, उहनूं एक्सटेंड कीता जा रहा सी, इसे तरह जिहड़ा वीकेंड दे दौरान
एक समा हुंदा सी कदों दुकाना खुलनिया कदों बंद होनिया, कॉलेजेस सी, इंस्टीट्यूट सी, यूनिवर्सिटियां सी, और यूनिवर्सिटी दे स्टूडेंट्स रंधावा जी बड़ी देर तो प्रोटेस्ट कर रहे सी कि जे बाकी संस्थावां चल सकदियां, सरकारी संस्थावां चल सकदियां, तां साडियां संस्थावां जिहड़ियां एजुकेशनल इंस्टीट्यूशंस ने उह क्यों बंद कीते हुए है। हालांकि स्कूलां नूं हजे नहीं खोलिया गया, पर इन्हां सारियां नूं फिर तुसीं जिम्स ला लो, फिर तुसीं मॉल्स ला लो, सैलून ला लो, या होर तमाम इस तरह के अदारे ने, सिनेमा घर ला लो, इन्हां सारियां नूं खोलण दा जिहड़ा एक तरह का सरकार ने मन बनाया। हाँ, उन्होंने हदायतां जरूर जारी कीतियां कि घट्टो घट तुहाडे जे दोवां चो एक टीका यानी कि वैक्सीनेशन तुहाडी शुरुआत होनी चाहीदी है, एक तुहाडे जिहड़ी डोज आ उह जरूर लगनी चाहीदी है, तां कि जिहड़ा तुसीं इह पता लग जाए कि तुसीं अपनी जिहड़ी उह प्रोटैक्शन आ उह लै लई आ। हाँ, दूसरी गल उन्होंने इह वी कही आ कि जे पोलीटिशियन जिहड़े लीडर्स ने ਉਹ ਕਿਸੇ ਤਰ੍ਹਾਂ ਦੀ ਵਾਇਲੇਸ਼ਨ ਕਰਦੇ ਨੇ, ਉਹਨਾਂ ਨੇ ਖਾਸ ਤੌਰ ਤੇ ਕੈਪਟਨ ਅਮਰਿੰਦਰ ਸਿੰਘ ਨੇ ਹਦਾਇਤਾਂ ਦਿੱਤੀਆਂ ਡੀਜੀਪੀ ਨਹੀਂ, ਦਿਨਕਰ ਗੁਪਤਾ ਨੂੰ ਕਿ ਪੋਲੀਟੀਸ਼ੀਅਨਸ ਨੂੰ ਨਹੀਂ ਬਖਸ਼ਣਾ। ਕਾਰਨ ਇਹ ਆ, ਤੁਹਾਨੂੰ ਪਤਾ ਕਿ ਸਿਆਸੀ ਮਾਹੌਲ ਜਿਹੜਾ ਉਹ ਗਰਮ ਹੋ ਰਿਹਾ ਤੇ ਹਰ ਕੋਈ ਬਿਲਕੁਲ ਆਪਣਾ ਸਿਆਸੀ ਜਿਹੜਾ ਹੈਗਾ ਕੋਈ ਰੈਲੀ ਕਰ ਰਿਹਾ, ਕੋਈ ਲੋਕਾਂ ਨੂੰ ਮਿਲ ਰਿਹਾ, ਇਕੱਠ ਕਰ ਰਿਹਾ ਵੱਡੇ ਵੱਡੇ, ਉਸ ਚੀਜ਼ ਤੋਂ ਬਚਣ ਦੀ ਲੋੜ ਆ। ਦੂਸਰੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ 20 ਜੁਲਾਈ ਨੂੰ ਇਸ ਚੀਜ਼ ਦਾ ਦੁਬਾਰਾ ਰਿਵਿਊ ਹੋਏਗਾ, ਇਸ ਤੇ ਦੁਬਾਰਾ ਵਿਚਾਰ ਵਟਾਂਦਰਾ ਹੋਏਗਾ। ਜੇ ਸਾਰਾ ਕੁਝ ਠੀਕ ਰਿਹਾ, ਨਵੇਂ ਕੇਸ ਨਾ ਆਏ, ਤਾਂ ਇਸ ਚੀਜ਼ ਨੂੰ ਹੋਰ ਖੋਲਿਆ ਜਾਏਗਾ। ਸੋ ਚੰਗੀ ਗੱਲ ਆ, ਜਿਵੇਂ ਹੁਣ ਈਵਨ ਵਿਆਹਾਂ ਦੀਆਂ ਗੈਦਰਿੰਗਸ ਆ, ਹੁਣ ਉਹਨਾਂ ਨੇ ਅੰਦਰ 100 ਤੇ ਬਾਹਰਲੇ ਪਾਸੇ ਜੇ ਕੋਈ ਗੈਦਰਿੰਗ ਕਰਦਾ ਉਹਨੂੰ 200 ਤੱਕ ਉਹਨਾਂ ਨੇ ਕਿਹਾ ਕਿ ਇਹਦੀ ਲਿਮਿਟ ਹੋਏਗੀ। ਸੋ ਹੌਲੀ ਹੌਲੀ ਸਾਨੂੰ ਲੱਗਦਾ ਇਕਨੋਮੀ ਆ ਜਿਹੜੀ ਸਾਡੀ, ਆਰਥਿਕ ਹਾਲਾਤ ਬਹੁਤ ਜ਼ਿਆਦਾ ਵਿਗੜ ਗਏ ਸੀ, ਲੋਕਾਂ ਦੇ ਜੀ ਕਾਰੋਬਾਰ ਚਲੇ ਗਏ ਸੀ, ਉਹ ਦੁਬਾਰਾ ਲੀਹ ਤੇ ਆਉਣਗੇ, ਇਹ ਉਮੀਦ ਕੀਤੀ ਜਾ ਸਕਦੀ ਆ। ਜੀ ਮਨਪ੍ਰੀਤ ਧੰਨਵਾਦ। ਜੀ, ਜਿਨ੍ਹਾਂ ਨੇ ਵਿਆਹ ਵੀ ਅਧੂਰੇ ਜੇ ਕਰ ਲਏ ਉਹ ਦੁਬਾਰਾ ਰਿਸੈਪਸ਼ਨ ਪਾਰਟੀਆਂ ਅਰੇਂਜ ਕਰ ਸਕਦੇ, ਕਿਉਂਕਿ ਪੰਜਾਬੀਆਂ ਨੂੰ ਹੁਣ ਉਜਾੜਾ ਕਰਨ ਦੀ ਆਦਤ ਤਾਂ ਪੈ ਹੀ ਗਈ ਆ। ਉਹ ਜਿਨ੍ਹਾਂ ਨੇ ਰੁੱਖੇ ਜੇ ਵਿਆਹ ਕੀਤੇ ਉਹਨਾਂ ਨੂੰ ਸਵਾਦ ਹੀ ਨਹੀਂ ਆਇਆ, ਕਹਿੰਦੇ ਜੀ ਕੋਈ ਰਸਮਾਂ ਹੀ ਨਹੀਂ ਹੋਈਆਂ। ਹੁਣ ਪਾ ਲਓ ਭੰਗੜੇ ਜਿਹੜੇ ਪਾਉਣੇ, ਪਰ ਬਚ ਕੇ ਰਹੋ, ਤੀਜੀ ਲਹਿਰ ਦਾ ਖਤਰਾ ਵੀ ਆ। ਪਿੱਛੇ ਮੈਨੂੰ ਗੈਰ ਰਸਮੀ ਗੱਲਬਾਤ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਕਹਿੰਦੇ ਕਹਿੰਦੇ ਰੰਧਾਵਾ ਮਨ ਉਦਾਸ ਹੋ ਜਾਂਦਾ ਜਦੋਂ ਕੈਂਪਸ ਨੂੰ ਗੇੜਾ ਮਾਰੀਦਾ ਹੈ, ਤੇ ਉਹਨਾਂ ਦੇ ਐਫਰਟਸ ਵੀ ਰਹੇ। ਉਹ ਕਹਿੰਦੇ ਯੂਨੀਵਰਸਿਟੀਜ਼ ਔਰ ਕਾਲਜਸ ਖੁਲਵਾਉਣ ਲਈ ਮੈਂ ਸਰਕਾਰ ਨੂੰ ਯਤਨ ਕਰ ਰਿਹਾ ਹਾਂ। ਸੋ ਬਣਦਾ ਤਾਂ ਇਹ ਹੈ ਕਿ ਬੱਚੇ ਜਿਹੜੇ ਆ ਉਹ ਕਾਲਜ ਯੂਨੀਵਰਸਿਟੀਆਂ ਦੇ ਵਿੱਚ ਜਾਂਦੇ ਹੀ ਚੰਗੇ ਲੱਗਦੇ ਆ। ਵੈਸੇ ਵੀ 1.5 ਸਾਲ ਦੇ ਵਿੱਚ ਬੱਚਿਆਂ ਦੀ ਪੜ੍ਹਾਈ ਤੇ ਬਹੁਤ ਜ਼ਿਆਦਾ ਬੁਰਾ ਅਸਰ ਪਿਆ ਹੈ। ਖੈਰ, ਇਹ ਤਾਂ ਵਿਸ਼ਵ ਪੱਧਰੀ ਵਰਤਾਰਾ ਸੀ, ਸਾਡੀ ਤਾਂ ਇਹਦੇ ਚ ਕੀ ਪੁੱਕਣੀ ਸੀ। ਲੇਕਿਨ ਜਦੋਂ ਮੈਂ ਦੂਜੇ ਬੰਨੇ ਆਉਣਾ, ਮੈਂ ਮਨਪ੍ਰੀਤ ਜੀ ਜਿਹੜੀ ਸ਼ੁਰੂ ਚ ਗੱਲ ਕੀਤੀ, ਮੈਨੂੰ ਇਕਨੋਮੀ ਨੂੰ ਲੈ ਕੇ, ਪੰਜਾਬ ਦੀ ਨੂੰ ਲੈ ਕੇ ਕਿਸੇ ਵੇਲੇ ਦੁਬਿਧਾ ਆ ਜਾਂਦੀ ਹੈ। ਇੱਕ ਪਾਸੇ ਅਸੀਂ ਨਿਰਾਸ਼ਾਜਨਕ ਮਾਹੌਲ ਦਾ ਚਿਤਰਨ ਕਰਦੇ ਰਹਿੰਦੇ ਹਾਂ, ਦੂਜੇ ਪਾਸੇ ਜਦੋਂ ਤੁਸੀਂ ਚੰਡੀਗੜ੍ਹ ਦੇ ਆਸ-ਪਾਸ ਦੇ ਵਿੱਚ ਹੁੰਦੇ ਵਿਸਥਾਰ ਨੂੰ ਵੇਖਦੇ ਹੋ, ਫਿਰ ਸਮਝ ਨਹੀਂ ਆਉਂਦੀ ਕਿ ਉੱਥੇ ਜਿਹੜਾ ਪੈਸਾ ਲੱਗ ਰਿਹਾ, ਜਿਹੜੇ ਉੱਥੇ ਵੱਡੇ ਵੱਡੇ ਫਲੈਟ ਬਣ ਰਹੇ ਆ, ਜਿੱਥੇ ਉੱਥੇ ਵੱਡੇ ਆਫਿਸ ਬਣ ਰਹੇ ਆ, ਜਦੋਂ ਸਾਡੀ ਨੌਜਵਾਨੀ ਬਾਹਰ ਜਾਣ ਲਈ ਆਮਾਦਾ ਹੈ, ਜਦੋਂ ਸਾਡੇ ਬਿਜ਼ਨਸ ਸ਼ਿਫਟ ਹੋ ਰਹੇ ਆ, ਫੈਕਟਰੀਆਂ ਸ਼ਿਫਟ ਹੋ ਰਹੀਆਂ, ਇੰਡਸਟਰੀ ਸ਼ਿਫਟ ਹੋ ਰਹੀ ਆ, ਉਦੋਂ ਜਿਹੜਾ ਉਹ ਪੈਸਾ ਲੱਗ ਰਿਹਾ ਉਹ ਕਿੰਨਾ ਲਈ ਲੱਗ ਰਿਹਾ, ਕਿੰਨਾ ਦਾ ਲੱਗ ਰਿਹਾ? ਕਰਪਸ਼ਨ ਨੂੰ ਲੈ ਕੇ ਕਈ ਤਰ੍ਹਾਂ ਦੇ ਦੋਸ਼ ਨੇ, ਸਿਆਸਤਦਾਨਾਂ ਤੇ ਵੀ ਦੋਸ਼ ਆਉਂਦੇ ਆ, ਉਹਨਾਂ ਦੇ ਨਜਾਇਜ਼ ਚੱਲਦੇ ਆ, ਅਫਸਰਸ਼ਾਹੀ ਤੇ ਵੀ ਆਉਂਦੇ ਆ ਕਿ ਉਹਨਾਂ ਕੋਲੋਂ ਓਵਰਨਾਈਟ ਪੈਸਾ ਬਣਦਾ ਰਹਿੰਦਾ। ਜੇ ਤੁਸੀਂ ਅੱਖਾਂ ਖੋਲ ਕੇ ਤੁਰੋਗੇ, ਇੱਕ ਪਾਸੇ ਪੰਜਾਬ ਉਦਾਸ ਦਿਸਦਾ ਹੈ, ਦੂਜੇ ਬੰਨੇ ਚੱਕਾ ਚੌਂਦ ਵਾਲਾ ਪੰਜਾਬ ਦਿਸਦਾ ਹੈ, ਤੀਜੇ ਬੰਨੇ ਪੰਜਾਬ ਦੇ ਅਧਿਕਾਰੀ 100, 200, 500, 1300, 1500 ਕਰੋੜ ਦੇ ਚੱਕਰ 'ਚ ਉਹਨਾਂ ਦੇ ਵੱਡੇ ਅਧਿਕਾਰੀਆਂ ਦੇ ਕੇਂਦਰ ਦੇ ਤਰਲੇ ਮਾਰਦੇ। ਮੈਨੂੰ ਜ਼ਰਾ ਖੋਲ ਕੇ ਦੱਸਿਓ, ਇਹ ਨਵੀਂ ਜਿਹੜੀ CCL ਲਿਮਟ ਕਹਿੰਦੇ ਪ੍ਰਵਾਨ ਹੋਵੇ ਨਾ ਹੋਵੇ, ਜਿੰਨਾ ਚਿਰ 1300 ਕਰੋੜ ਦਾ ਘਾਟਾ ਵਾਧਾ ਪੂਰਾ ਨਹੀਂ ਹੁੰਦਾ। ਤੁਹਾਨੂੰ ਯਾਦ ਹੋਣਾ, ਇੱਕ ਵਾਰੀ ਪਹਿਲਾਂ ਵੀ ਘਾਟੇ ਵਾਧੇ ਕਈ ਸਾਲਾਂ ਦੇ ਜਦੋਂ ਹਿਸਾਬ 'ਚ ਲਿਆਂਦੇ ਸੀ ਤੇ ਪੰਜਾਬ ਦੇ ਸਿਰ 30,000 ਕਰੋੜ ਰੁਪਈਆ ਚੜਾਤਾ ਸੀ ਓਵਰਨਾਈਟ, ਕਹਿੰਦੇ ਲਾਓ ਹੁਣ ਜਿੱਦਾਂ ਮਰਜ਼ੀ ਲਾਉਣਾ, ਫਿਰ ਵਿਆਜ ਬੰਨਤਾ ਜਿੱਦਾਂ ਸ਼ਾਹੂਕਾਰ ਪਿੰਡ ਦੇ ਗਰੀਬੜੇ ਦੇ ਪੱਲੇ ਪਾ ਦਿੰਦਾ, ਇੱਥੇ ਲਾ ਜਾ ਅੰਗੂਠਾ। ਸਾਨੂੰ ਵੀ ਬਾਦਲ ਕਿਆਂ ਨੇ ਅੰਗੂਠਾ ਲਾ ਕੇ ਭਾਰੇ ਪੈਰੀ ਪੰਜਾਬ ਆ ਕੇ ਇਲੈਕਸ਼ਨ ਲੜੀ ਸੀ, ਜਿਹੜੀ ਸਿਰੇ ਨਹੀਂ ਸੀ ਚੜੀ। ਕੀ ਕਹਿੰਦੇ ਹੋ? ਦੇਖੋ ਰੰਧਾਵਾ ਜੀ, ਇਹ ਜਿਹੜੀ CCL ਲਿਮਿਟ ਦੀ ਤੁਸੀਂ ਗੱਲ ਕਰ ਰਹੇ ਹੋ, ਜਿਹਨੂੰ ਕੈਸ਼ ਕ੍ਰੈਡਿਟ ਲਿਮਿਟ ਕਿਹਾ ਜਾਂਦਾ, ਥੋੜਾ ਜਿਹਾ ਮੈਂ ਆਪਣੇ ਜਿਹੜੇ ਸਾਨੂੰ ਦੇਖ ਰਹੇ ਨੇ ਦਰਸ਼ਕ ਉਹਨਾਂ ਨੂੰ ਦੱਸਦਾ ਕਿ ਇਹ ਜਿਹੜੀ ਲਿਮਿਟ ਹੁੰਦੀ ਹੈ, ਕਈ ਵਾਰੀ ਜਿਹੜੀ ਟੈਕਨੀਕਲ ਚੀਜ਼ਾਂ ਏਦਾਂ ਹੁੰਦੀ ਹੈ ਕਿ ਜਦੋਂ ਦਾਣੇ ਜਾਂ ਫਸਲ ਆਪਾਂ ਕੇਂਦਰ ਨੂੰ ਦੇ ਦਿੰਦੇ ਹਾਂ ਤੇ ਕੇਂਦਰ ਸਾਨੂੰ ਪੈਸਾ ਦੇ ਦਿੰਦਾ, ਤੇ ਉਹ ਜਿਹੜੀ ਸਾਡੀ ਲਿਮਿਟ ਦੇ ਅਗੇਂਸਟ ਉਹ ਐਡਜਸਟ ਹੁੰਦਾ ਰਹਿੰਦਾ, ਤੇ ਜਦੋਂ ਬਰਾਬਰ ਹੋਵੇ ਤੇ ਉਹ ਲਿਮਿਟ ਫਿਰ ਦੁਬਾਰਾ ਅੱਗੇ ਚਲੀ ਜਾਂਦੀ। ਇਹ ਇੱਕ ਸਿੰਪਲ ਤੇ ਸਧਾਰਨ ਸ਼ਬਦਾਂ ਦੇ ਵਿੱਚ ਇਹ ਹੁੰਦੀ ਹੈ। ਹੁਣ ਕੀ ਆ ਕਿ ਹਰ ਫਸਲ ਵੇਲੇ ਜਿਹੜੀ ਉਹ ਕ੍ਰੈਸ਼ ਕ੍ਰੈਡਿਟ ਲਿਮਿਟ ਆ ਸਾਡੀ ਉਹ ਬਣਦੀ ਆ, ਵੈਸੇ 24,600 ਕਰੋੜ ਦੀ ਉਹ ਲਿਮਿਟ ਆ, ਤੇ ਸਾਡਾ ਪਿਛਲਾ ਜੇ ਕਣਕ ਅਸੀਂ ਖਰੀਦੀ ਆ ਸਾਡੇ ਤੋਂ ਭਾਰਤ ਸਰਕਾਰ ਨੇ FCI ਦੇ ਮਾਰਫਤ ਜਾਂ ਹੋਰ ਜਿਹੜੀਆਂ ਏਜੰਸੀ ਦੇ ਮਾਰਫਤ ਉਹ ਖਰੀਦੀ ਆ,
ਉਹਦਾ ਜਿਹੜਾ ਬਕਾਇਆ ਉਹ 1300 ਕਰੋੜ ਸਾਡਾ ਉਹਨਾਂ ਵੱਲ ਪਿਆ। ਅਸੀਂ ਕਿਉਂਕਿ ਦਾਣੇ ਦੇ ਚੁੱਕੇ ਹਾਂ, ਫਸਲ ਦੇ ਚੁੱਕੇ ਹਾਂ, ਜੀ ਕਿਸਾਨਾਂ ਨੂੰ ਦੇ ਚੁੱਕੇ ਹਾਂ, ਕਮਿਸ਼ਨ ਏਜੰਟਸ ਨੂੰ ਦੇ ਚੁੱਕੇ ਹਾਂ, ਉਹ ਪਿਆ। ਹੁਣ ਜਿੰਨੀ ਦੇਰ ਤੱਕ ਉਹ ਸੈਟਲ ਨਹੀਂ ਹੁੰਦਾ, ਸਾਡਾ ਝੋਨਾ ਆਲਰੇਡੀ ਖੜਾ, ਆਉਣ ਵਾਲੇ ਦਿਨਾਂ 'ਚ ਝੋਨੇ ਦੀ ਵੀ ਲਿਮਿਟ ਬਣਨੀ ਆ। ਉਹ ਲਿਮਿਟ ਤਾਂ ਬਣਨੀ ਹੈ ਜੇ ਉਹ ਸਾਡੀ ਜਿਹੜੀ ਪੁਰਾਣੀ ਆ ਉਹ ਜਿਹੜਾ ਪੈਸਾ ਉਹ ਐਡਜਸਟ ਹੋਏਗਾ, ਕੇਂਦਰ ਜੀ ਸਰਕਾਰ ਜਾਂ ਫੂਡ ਕਾਰਪੋਰੇਸ਼ਨ ਆਫ ਇੰਡੀਆ ਉਹ ਕਰੇਗੀ। ਇੱਕ ਗੱਲ, ਦੂਸਰੀ ਗੱਲ ਮੈਂ ਥੋੜੀ ਜਿਹੀ ਉਹਦੇ 'ਚ ਨਾਲ ਤੁਹਾਨੂੰ ਇਹ ਵੀ ਦੱਸਦਾ ਕਿ ਸਾਡਾ ਪਿਛਲੇ ਦਿਨਾਂ ਦੇ ਵਿੱਚ ਇਹ ਗੱਲ ਜਿਹੜੀ ਪੰਜਾਬ ਸਰਕਾਰ ਹੈ ਇਹ ਵੀ ਕਹਿੰਦੀ ਹੈ ਕਿ ਇਹ ਸਿੱਧਾ ਤੇ ਸਿੱਧਾ ਕਿਸਾਨੀ ਅੰਦੋਲਨ ਨਾਲ ਜੁੜਿਆ। ਜੋ ਕੁਛ ਵੀ ਪਿਛਲੇ ਦਿਨਾਂ ਦੇ ਵਿੱਚ ਕੀਤਾ ਜਾ ਰਿਹਾ ਸੀ ਉਹ ਕਿਤੇ ਨਾ ਕਿਤੇ ਉਹ ਪੰਜਾਬ ਸਰਕਾਰ ਤੋਂ ਖਫਾ ਸੀ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਅੰਦੋਲਨ ਨੂੰ ਸਮਰਥਨ ਦੇ ਰਹੀ ਆ, ਉਹਨਾਂ ਦੇ ਨਾਲ ਖੜੀ ਆ। ਹੁਣ ਤੁਸੀਂ ਦੇਖੋ MSP ਜਦੋਂ ਦੇਣ ਦਾ ਆਇਆ ਤਾਂ ਉਹਨਾਂ ਨੇ ਕਿਹਾ ਸੀ ਅਸੀਂ ਤਾਂ ਜੀ ਇੱਕੋ ਦਮ ਅਦਾਇਗੀ ਕਰਨੀ ਆ ਔਰ ਸਿੱਧੇ ਬੈਂਕ ਅਕਾਊਂਟਾਂ ਦੇ ਵਿੱਚ ਕਰਨੀ ਆ, ਜਿਹਨੂੰ ਅਸੀਂ ਡਾਇਰੈਕਟ ਪੇਮੈਂਟ ਕਹਿੰਦੇ ਆ। ਬਹੁਤ ਸਾਰੇ ਕਿਸਾਨ ਸੀ ਜਿਨ੍ਹਾਂ ਦੇ ਅਕਾਊਂਟ ਨਹੀਂ ਸੀ ਖੁੱਲੇ, ਜਾਂ ਤਾਂ ਤੁਸੀਂ ਇੱਕ ਸੀਜ਼ਨ ਦੇ ਦਿੰਦੇ, ਤੁਸੀਂ ਕਹਿੰਦੇ ਵੀ ਅਗਲੇ ਸੀਜ਼ਨ ਤੱਕ ਅਸੀਂ ਸਾਰੀਆਂ ਅਦਾਇਗੀਆਂ ਉਹਨਾਂ ਦੇ ਡਾਇਰੈਕਟ ਅਕਾਊਂਟ ਦੇ ਵਿੱਚ ਕਰਨੀਆਂ। ਇੱਕੋ ਦਮ ਹੀ ਇਹ ਚੀਜ਼ ਹੋ ਗਈ, ਹੱਥਾਂ ਪੈਰਾਂ ਦੀ ਪੈ ਗਈ ਕਿਸਾਨਾਂ ਨੂੰ। ਖੈਰ ਫਾਈਨਲੀ ਸਰਕਾਰ ਨੇ ਕਿਸੇ ਨਾ ਕਿਸੇ ਤਰ੍ਹਾਂ ਦੀ ਮਦਦ ਕਰਕੇ, ਪੰਜਾਬ ਸਰਕਾਰ ਦੀ ਮੈਂ ਗੱਲ ਕਰ ਰਿਹਾ, ਉਹ ਅਕਾਊਂਟ ਦੇ ਵਿੱਚ ਕਿਸਾਨਾਂ ਨੂੰ ਪੇਮੈਂਟ ਹੋ ਗਈ। ਹਾਲਾਂਕਿ ਕਿਸਾਨਾਂ ਨੂੰ ਬਹੁਤ ਬਹੁਤ ਦੇਰ ਤੱਕ, ਹਫਤੇ ਬੱਧੀ, 10 ਦਿਨ ਬੱਧੀ ਉਹਨਾਂ ਨੂੰ ਪੇਮੈਂਟ ਵੀ ਨਹੀਂ ਸੀ ਮਿਲੀ। ਅਗਲੀ ਗੱਲ ਇਹ ਚਾਹੁੰਦੀ ਹੈ ਕਮਿਸ਼ਨ ਏਜੰਟਾਂ ਦਾ ਜਿਹੜਾ ਕਮਿਸ਼ਨ ਮਿਲਦਾ, ਤੁਹਾਨੂੰ ਪਤਾ ਕਿ ਆੜਤੀ ਵੀ ਤੁਹਾਨੂੰ ਹੜਤਾਲ ਤੇ ਚਲੇ ਗਏ ਸੀ, ਉਹਨਾਂ ਦਾ ਪਿਛਲਾ ਬਕਾਇਆ ਵੀ ਖੜਾ ਸੀ ਤੇ ਨਵਾਂ ਕਮਿਸ਼ਨ ਉਹਨਾਂ ਨੂੰ ਮਿਲ ਨਹੀਂ ਸੀ ਰਿਹਾ। ਉਹ ਵੀ ਪੰਜਾਬ ਸਰਕਾਰ ਨੇ ਕੋਈ ਹੀਲਾ ਕਰਕੇ ਉਹਨਾਂ ਨੂੰ ਕਮਿਸ਼ਨ ਜਿਹੜਾ ਉਹਨਾਂ ਦਾ ਬਣਦਾ ਸੀ ਉਹ ਦਵਾਇਆ। ਅੱਗੇ ਇਹਦੇ ਨਾਲ ਜੁੜਿਆ ਹੋਇਆ ਰੂਰਲ ਡਿਵੈਲਪਮੈਂਟ ਫੰਡ, ਸਾਨੂੰ 3% ਰੂਰਲ ਡਿਵੈਲਪਮੈਂਟ ਫੰਡ ਮੰਡੀਆਂ 'ਚ ਮਿਲਦਾ ਸੀ ਤੇ ਜਿਹੜਾ ਸਰਕਾਰ ਲਗਭਗ 1200-1300 ਕਰੋੜ ਜਿਹੜਾ ਉਹਨੂੰ ਆਉਂਦਾ ਸੀ। ਹੁਣ ਕੀ ਕੀਤਾ ਉਹਨਾਂ ਨੇ, ਕੇਂਦਰ ਸਰਕਾਰ ਨੇ 2% 2% ਉਹ ਚ ਕਟੌਤੀ ਕਰਤੀ, ਸਿਰਫ 1% ਰਹਿਣ ਦਿੱਤਾ। ਉਹਦੇ ਨਾਲ ਸਾਨੂੰ ਪੰਜਾਬ ਨੂੰ ਘੱਟੋ ਘੱਟ 1720 ਕਰੋੜ ਦਾ ਘਾਟਾ ਹੋਇਆ। ਮੇਰਾ ਕਹਿਣ ਦਾ ਮਤਲਬ ਇਹ ਹੈ ਰੰਧਾਵਾ ਜੀ, ਸਾਰੀਆਂ ਗੱਲਾਂ ਮੈਂ ਤਾਂ ਦੱਸ ਰਿਹਾ ਕਿ ਕੇਂਦਰ ਹਜੇ ਵੀ ਇਹ ਜਿਹੜਾ ਮੁੱਦਾ ਖੇਤੀਬਾੜੀ ਦਾ, ਇਹ ਇੱਕ ਸੂਬਿਆਂ ਦਾ ਮੁੱਦਾ। ਜਦੋਂ ਸਾਡੀ ਸੈਂਟਰ ਲਿਸਟ ਆਉਂਦੀ ਆ, ਸਟੇਟ ਲਿਸਟ ਆਉਂਦੀ ਆ, ਕੰਕਰੈਂਟ ਲਿਸਟ ਆਉਂਦੀ ਆ ਆਪਣੇ ਸੈਂਟਰ ਤੇ ਪੰਜਾਬ ਦੀ, ਉਹ ਚ ਇਹ ਮੁੱਦੇ ਨਹੀਂ ਹੈ। ਖੇਤੀਬਾੜੀ ਅੱਜ ਵੀ ਜਿਹੜਾ ਹੈਗਾ ਸੂਬੇ ਦਾ ਮੁੱਦਾ, ਲੇਕਿਨ ਉਹਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਇੰਟਰਫੇਰੈਂਸ ਕਰਕੇ, ਚਾਹੇ ਉਹ ਖੇਤੀਬਾੜੀ ਕਾਨੂੰਨਾਂ ਦੀ ਹੋਵੇ, ਬਣਾਏ ਜਾਂਦੇ। ਇੱਕ ਐਗਜ਼ਾਮਪਲ ਤੁਹਾਨੂੰ ਮੈਂ ਹੋਰ ਦੇ ਦਿੰਦਾ, ਉਦਾਹਰਨ ਤੁਸੀਂ ਦੇਖੋ, ਪਿਛਲੇ ਸੀਜ਼ਨ 'ਚ ਵੀ ਜਦੋਂ ਕਣਕ ਚੱਕੀ ਜਾ ਰਹੀ ਸੀ, ਉਹਦੀ ਲਿਫਟਿੰਗ ਹੋ ਰਹੀ ਸੀ, ਬਾਰਦਾਨੇ ਦੀ, ਬੋਰੀਆਂ ਦੀ ਕਿੰਨੀ ਕਿੱਲਤ ਆਈ ਸੀ। ਹੁਣ ਆਪਣੀ ਪੰਜਾਬ ਸਰਕਾਰ ਉਹਨਾਂ ਤੋਂ ਮੰਗ ਰਹੀ ਹੈ ਕਿ ਸਾਨੂੰ ਘੱਟੋ ਘੱਟ 5,30,000 ਬੋਰੀਆਂ ਦਵਾਓ, ਤੇ ਉਹ ਕੀ ਕਹਿੰਦੇ ਕਿ 3,25,000 ਮਿਲਣਗੀਆਂ। ਸੋ ਮੇਰਾ ਕਹਿਣ ਦਾ ਮਤਲਬ ਹਰ ਕਿਸੇ ਚੀਜ਼ ਤੇ ਰੋਕ ਆ, ਜਦਕਿ ਇੱਕ ਆਮ ਜ਼ਰੂਰਤ ਆ। ਈਵਨ ਕਿ ਉਹਨਾਂ ਨੇ ਇੱਥੋਂ ਤੱਕ ਕਿਹਾ ਕਿ ਜਿਹੜੀਆਂ ਰੀਸਾਈਕਲਡ ਬੋਰੀਆਂ ਬਾਰਦਾਨਾ, ਸਾਨੂੰ ਉਹ ਦੇ ਦਿਓ, ਅਸੀਂ ਉਹ ਵਰਤ ਲਾਂਗੇ। ਸੋ ਹਰ ਕਿਸੇ ਚੀਜ਼ ਤੇ ਰੋਕ, ਹਰ ਕਿਸੇ ਚੀਜ਼ ਤੇ ਟੋਕ। ਜੀ ਮਨਪ੍ਰੀਤ ਜੀ, ਤੁਸੀਂ ਠੀਕ ਕਹਿ ਰਹੇ ਹੋ ਕਿ ਜਦੋਂ ਇਹ APMC ਜਿਹੜੀਆਂ ਸਾਡੀਆਂ ਰਵਾਇਤੀ ਮੰਡੀਆਂ ਉਹਨਾਂ ਨੂੰ ਸਟਰੈਂਥਨ ਕਰਨ ਦੀ ਗੱਲ ਕਹਿੰਦੇ ਆ, ਤਾਂ ਇਹ ਭੁੱਲ ਜਾਂਦੇ ਆ ਕਿ ਪੰਜਾਬ ਦਾ ਜਿਹੜਾ ਪੇਂਡੂ ਖੇਤਰ ਦਾ ਇਨਫਰਾਸਟ੍ਰਕਚਰ ਹੈ ਉਹ ਸਾਰਾ ਰੂਰਲ ਡਿਵੈਲਪਮੈਂਟ ਫੰਡ ਤੇ ਸੀ। ਮੰਡੀਕਰਨ ਬੋਰਡ ਬੜਾ ਮਲਾਈਦਾਰ ਮਹਿਕਮਾ ਵੀ ਰਿਹਾ ਸਦਾ ਕਿ ਜਿੰਨੀਆਂ ਪੇਂਡੂ ਸੜਕਾਂ ਨੇ ਉਹ ਇਹਨੇ ਹੀ ਬਣਾਉਣੀਆਂ। ਮੇਰਾ ਖਿਆਲ PWD ਦੇ ਬਰਾਬਰ ਦੀਆਂ, 50% ਤੋਂ ਵੱਧ ਕਿਸੇ ਵੇਲੇ ਤਾਂ ਵੰਡ 'ਚ ਜਿਹੜਾ ਮੰਡੀਕਰਨ ਬੋਰਡ ਬਣਾਉਂਦਾ। ਸੋ ਰੂਰਲ ਡਿਵੈਲਪਮੈਂਟ ਫੰਡ ਤੇ ਕਟੌਤੀ ਕਰਨ ਦਾ ਸਿੱਧਾ ਜਿਹਾ ਮਤਲਬ ਹੈ ਕਿ ਜਿਹੜੀਆਂ ਸਾਡੀਆਂ ਰਵਾਇਤੀ ਮੰਡੀਆਂ ਨੇ ਉਹਨਾਂ ਤੇ ਹਮਲਾ। ਇੱਕ ਬੰਨੇ ਅਸੀਂ ਕਹਿੰਦੇ ਅਸੀਂ ਇਹਨਾਂ ਨੂੰ ਤਾਕਤ ਦੇ ਰਹੇ ਹਾਂ ਜੀ, ਕਰਜ਼ੇ ਵੀ ਦੇ ਰਹੇ ਹਾਂ ਜੀ, ਹੋਰ ਕਰ ਰਹੇ ਹਾਂ, ਇਹ ਮਰੂਗੀ ਨਹੀਂ ਜੀ, ਕੇਂਦਰੀ ਖੇਤੀ ਮੰਤਰੀ ਕਹਿੰਦੇ ਨੇ। ਲੇਕਿਨ ਦੂਜੇ ਬੰਨੇ ਜਿਹੜਾ ਸਭ ਤੋਂ ਅਹਿਮ ਸਵਾਲ ਖੜਾ ਹੁੰਦਾ ਹੈ ਕਿ ਕੀ ਅਸੀਂ ਲਗਾਤਾਰ ਕੇਂਦਰ ਕੋਲੋਂ ਆਪਣੇ ਹੱਕਾਂ ਲਈ, ਤੁਸੀਂ ਦੇਖੋ ਪੰਜਾਬੀ ਸੂਬੇ ਤੋਂ ਲੈ ਕੇ ਹੁਣ ਤੱਕ ਕਿੰਨੀ ਸਟਰਗਲ ਹੈ, ਕਿੰਨੀ ਲਗਾਤਾਰ ਉਹਨਾਂ ਦਾ ਜਦੋਂ ਜੀ ਕਰਦਾ ਹੈ ਉਹ ਪੰਜਾਬ ਵੱਲ ਪਿੱਠ ਕਰ ਲੈਂਦੇ ਆ, ਫਿਰ ਅਸੀਂ ਤਰਲੇ ਵੀ ਮਾਰਦੇ ਹਾਂ, ਸੰਘਰਸ਼ ਵੀ ਹੁੰਦੇ ਆ, ਖੂਨੋ ਖੂਨ ਕਈ ਵਾਰੀ ਹੋਇਆ। ਇਹ ਜਿਹੜੀ ਬੇਗਾਨਗੀ ਦੀ ਭਾਵਨਾ ਇਹ ਮਰਦੀ ਨਹੀਂ। ਮੈਨੂੰ ਲੱਗਦਾ ਪੰਜਾਬ ਦੇ ਪੋਲੀਟੀਸ਼ੀਅਨਸ ਨੇ ਪੰਜਾਬ ਦਾ ਕੇਸ ਰੱਖਣ 'ਚ ਬੜੀ ਵਾਰੀ ਗਲਤੀ ਵੀ ਕੀਤੀ। ਅਸੀਂ ਜਦੋਂ ਅੱਗੇ ਤੁਰਾਂਗੇ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਲੈ ਕੇ ਜਦੋਂ ਅੱਗੇ ਵੱਧਦੀ ਹੈ ਤਾਂ ਉਹਨਾਂ ਦਾ ਇੱਕ ਵੱਡਾ ਅਹੁਦੇਦਾਰ ਇੱਥੇ ਆ ਕੇ 117 ਹਲਕਿਆਂ 'ਚ ਇਲੈਕਸ਼ਨ ਲੜਨ ਦੀ ਗੱਲ ਕਰ ਰਿਹਾ। ਲੇਕਿਨ ਦੂਜੇ ਬੰਨੇ ਉਹਨਾਂ ਦੇ ਸਭ ਤੋਂ ਵੱਡੇ ਜ਼ਮੀਨ ਨਾਲ ਜੁੜੇ ਆਗੂ ਉਹ ਕਹਿ ਰਹੇ ਆ ਕਿ ਅਸੀਂ ਗਲਤੀ ਕਰ ਰਹੇ ਹਾਂ, ਭਾਵੇਂ ਅਨਿਲ ਜੋਸ਼ੀ ਨੇ ਜਵਾਬ ਦਿੱਤਾ ਆਪਣੇ ਕਾਰਨ ਦੱਸੋ ਨੋਟਸ ਦਾ, ਦੂਜੇ ਬੰਨੇ ਜਿਹੜੇ ਮਾਸਟਰ ਮੋਹਨ ਲਾਲ ਨੇ, ਤੀਜੇ ਬੰਨੇ ਉਹਨਾਂ ਦੇ ਇੱਕ ਸਿੱਖ ਚਿਹਰੇ ਨੇ ਜਿਹੜੇ ਅਕਸਰ ਜਿਹੜੇ ਟੇਢੇ ਬਿਆਨ ਦਿੰਦੇ ਗਰੇਵਾਲ, ਉਹਨਾਂ ਦਾ ਬਿਆਨ ਵੀ ਗਲੇ ਚਟਕਿਆ ਪਿਆ।
चौथा सवाल आ कि इस मौके पर जो विस्थार होया केंद्र की कैबिनेट का उन्होंने पंजाब दे विचों कोई चेहरा नहीं लिया जां चलो सोम प्रकाश नूं ही अपलिफ्ट करके कैबिनेट रैंक दे विच लै जांदे उन्हां पंजाब नूं इग्नोर किया जे बाकी जिन्हां राज्यां च चोणां होणियां जे उत्थे ज्यादा तवज्जो मिली आ तां इहदा मतलब है कि जमीन ते जो मर्जी गल होवे मोदी गवर्नमेंट वालों पंजाब नूं दरकनार करता गया कि यह साडी तरजीह नहीं जां इत्थे इलैक्शन नूं लैके उन्हां दी कोई बहुत वड्डी रणनीति नहीं इह सारे दृश्य नूं जरा मैनूं समझायो। देखो रंधावा जी तुसीं बिल्कुल सही जिक्र किया वह किया है बी एल संतोष का जनरल सैकटरी ने भारतीय जनता पार्टी के और इस टाइम वो जा रहे ने वक्री वक्री सूबियां दे विच उत्थों दा कष्ट निवारण करन उत्थों दीआं मुश्किलां हल करन उन्हां नूं एक तरह का भेजा जाता कदे उत्तर प्रदेश दे विच तुहानूं पता योगी आदित्यनाथ जदों पंचायत दीआं पिछलीआं इलैक्शनां हार गए सी हुण तक ठीक है उन्होंने रल मिला के पंचायतां बना लिया प्रधान बना ले क्योंकि स्टेट पावर बहुत वड्डी हुंदी है ते उत्थे वायलेंस भी बहुत हुई यह खैर अलग विशा इन्हां नूं फिर भेजा जाता त्रिपुरा त्रिपुरा दे विच भी तुहानूं पता कि बीजेपी की जिहड़ी सरकार आ उह खतरे च आ क्योंकि तृणमूल कांग्रेस के जिहड़े मुकुल राय आ उह उत्थे गए हुए आ ते उह एक तरह दी घर वापसी मतलब बीजेपी च जिहड़े तृणमूल कांग्रेस तो गए सी उन्हां नूं वापस लेके आया जा रहा हुण आ जाओ पंजाब ते पंजाब च फेरी पाउंदे ने पंजाब च फेरी उस वेले पाउंदे ने जदों इस टाइम पूरे चरम ते आ किसानां दा अंदोलन और बीजेपी हाशिए ते खड़ी है बल्कि इस टाइम हाशिए ते कहना खड़े खाना भी उन्हां लई कह जांदा कि शायद इन्हां नूं आउण वाले समें ते जदों तीन सीटां पिछली वारी मिलदियां एक सीट भी ना मिली कहण दा मतलब उस वेले उन्हां दा आउणा जदों यह कह जांदा कि शायद इन्हां नूं कैंडिडेट्स ना पूरे मिल इन्हां नूं पूरियां 117 सीटां भी ना इन्हां तों लड़ियां जा सकन उस टाइम वह आके इत्थे ऐलान करदे ने कि असीं 117 दीआं 117 सीटां लड़ांगे जिन्हां ने जिहड़ियां सीटां उन्हां ने अज तक नहीं लड़ियां एक गल रही। दूसरे पासे लगातार हरजीत सिंह गरेवाल उन्हां दी तुसीं गल कीती है बीजेपी दे आगू आ सिख चेहरा उन्हां दा लेकिन उन्हां दा बयान इस तरह ही आउंदा कि देखो कल भी इन्ना विवादित उन्होंने बयान दिता कि जिहड़ा अंदोलन आ किसानां दा यह एक तरह का कलंक आ ਤੁਸੀਂ ਦੇਖੋ ਹਰ ਚੀਜ਼ ਨੂੰ ਇੱਕ ਹੀ ਕਿਹਨੂੰ ਬ੍ਰਸ਼ ਨਾਲ ਪੇਂਟ ਕਰ ਦੇਣਾ ਹਰ ਚੀਜ਼ ਨੂੰ ਇੱਕ ਹੀ ਪਾਸੇ ਕਹਿ ਦੇਣਾ ਉਹ ਬੜੀ ਮਾੜੀ ਗੱਲ ਆ ਇਸੇ ਕਰਕੇ ਉਹਨਾਂ ਦੇ ਵਿਵਾਦਾਂ ਜਿਹੜੇ ਬਿਆਨਾਂ ਦੀ ਜਿਹੜੀਆਂ ਨਿੰਦਾ ਹੁੰਦੀ ਆ ਅਨਿਲ ਜੋਸ਼ੀ ਦੀ ਤੁਸੀਂ ਗੱਲ ਕੀਤੀ ਉਹ ਅੱਜ ਵੀ ਕਾਇਮ ਆ ਉਹ ਕਹਿੰਦੇ ਕਿਸਾਨਾਂ ਦੇ ਹੱਕ ਦੇ ਵਿੱਚ ਗੱਲ ਕਰਨਾ ਇਹ ਕੋਈ ਮਾੜੀ ਗੱਲ ਨਹੀਂ ਹੈ ਇਹ ਤੁਸੀਂ ਬਹੁਤ ਗਲਤ ਨੀਤੀ ਅਪਣਾਈ ਹੈ ਤੇ ਤੁਸੀਂ ਕੇਂਦਰ ਸਰਕਾਰ ਨੂੰ ਸਹੀ ਪਿਕਚਰ ਨਹੀਂ ਪੇਸ਼ ਕੀਤੀ ਤੁਸੀਂ ਰੰਧਾਵਾ ਜੀ ਇੱਕ ਬੜੀ ਵਧੀਆ ਗੱਲ ਕੀਤੀ ਸੀ ਕਿ ਕਈ ਵਾਰੀ ਸਾਡੇ ਜਿਹੜੇ ਲੀਡਰਸ ਆ ਉਹ ਜਾ ਕੇ ਕੇਂਦਰ ਸਰਕਾਰ ਦੇ ਕੋਲ ਆਪਣਾ ਸਹੀ ਪੱਖ ਜਾਂ ਸਹੀ ਪੰਜਾਬ ਦੀ ਤਸਵੀਰ ਪੇਸ਼ ਕਰਨ ਦੇ ਵਿੱਚ ਨਾਕਾਮਯਾਬ ਰਹੇ ਨੇ ਇਹੀ ਕਾਰਨ ਇਹਨਾਂ ਦਾ ਇਹ ਵੀ ਦੇਖੋ ਜੇ ਭਾਰਤੀ ਜਨਤਾ ਪਾਰਟੀ ਦੇ ਸੰਦਰਭ ਦੇ ਵਿੱਚ ਆਪਾਂ ਦੇਖੀਏ ਤੇ ਇਹਨਾਂ ਦੇ ਲੀਡਰ ਵੀ ਚਾਹੇ ਹਰਜੀਤ ਸਿੰਘ ਗਰੇਵਾਲ ਹੋਣ ਸੁਰਜੀਤ ਜੈਨੀ ਹੋਣ ਵਿਜੇ ਕੁਮਾਰ ਸਾਂਪਲਾ ਹੋਣ ਇਹਨਾਂ ਨੇ ਵੀ ਸਹੀ ਤਸਵੀਰ ਕਿਸਾਨਾਂ ਦੀ ਜਾ ਕੇ ਜਿਹੜੀ ਆ ਉਹਨਾਂ ਸਾਹਮਣੇ ਨਹੀਂ ਰੱਖੀ ਕਿ ਨਹੀਂ ਕਿਸਾਨ ਇੱਥੋਂ ਦਾ ਥੰਬ ਨੇ ਉਹਨਾਂ ਦੇ ਸਿਰ ਤੇ ਇੱਥੋਂ ਦੀ ਆਰਥਿਕ ਜਿਹੜੀ ਆ ਇਕਨੋਮੀ ਚੱਲਦੀ ਆ ਆਰਥਿਕ ਨੀਤੀ ਚੱਲਦੀ ਆ ਤੁਸੀਂ ਇਹਨਾਂ ਨੂੰ ਇੱਦਾਂ ਨਾ ਕਹੋ ਹਾਂ ਹੋ ਸਕਦਾ ਕੁਛ ਐਲੀਮੈਂਟਸ ਹੋ ਸਕਦਾ ਕੁਛ ਮਾਓਵਾਦੀ ਹੋ ਸਕਦਾ ਕੁਛ ਇਸ ਤਰ੍ਹਾਂ ਦੇ ਵੱਖ ਵੱਖ ਦੇ ਐਲੀਮੈਂਟ ਹੋਣ ਲੇਕਿਨ ਸਾਰੇ ਕਿਸਾਨਾਂ ਨੂੰ ਇੱਕ ਹੀ ਚੀਜ਼ ਦਾ ਇੱਕ ਹੀ ਨਾਮ ਦੇਣਾ ਇਹ ਬਹੁਤ ਗਲਤ ਆ ਸੋ ਇਸੇ ਕਰਕੇ ਇਹਨਾਂ ਦਾ ਬਿਆਨ ਜਿਹੜਾ ਹੈ ਉਹ ਬਹੁਤ ਵਿਵਾਦਿਤ ਆ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਜਿਵੇਂ ਠੀਕ ਆ ਕਿ ਜੇ ਉਹਨਾਂ ਦਾ ਕੋਈ ਕਿਸੇ ਤਰ੍ਹਾਂ ਦਾ ਉਭਾਰ ਹੋਵੇਗਾ ਮੈਨੂੰ ਇਸ ਚੀਜ਼ ਚ ਬੜੀ ਹੈਰਾਨੀ ਹੋਏਗੀ ਅੱਜ ਦੀ ਤਰੀਕ ਚ ਕੁਛ ਨਹੀਂ ਲੱਗਦਾ ਹਾਂ ਬਾਕੀ ਸਮਾਂ ਬਹੁਤ ਬਲਵਾਨ ਹੁੰਦਾ 7-8 ਮਹੀਨਿਆਂ ਚ ਕੀ ਹੋ ਜਾਏ ਪਾਣੀ ਜਿਹੜਾ ਉਹ ਕਿੰਨਾ ਪੁਲਾਂ ਦੇ ਥੱਲੋਂ ਲੰਘੇ ਇਹ ਆਪਾਂ ਨੂੰ ਕੁਛ ਨਹੀਂ ਪਤਾ ਲੇਕਿਨ ਅੱਜ ਦੀ ਤਰੀਕ ਦੇ ਵਿੱਚ ਮੈਨੂੰ ਨਹੀਂ ਲੱਗਦਾ ਭਾਰਤੀ ਜਨਤਾ ਪਾਰਟੀ 1-20 ਸੀਟ ਜਿੱਤਣ ਦੀ ਮੈਂ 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 ਮਨਪ੍ਰੀਤ ਜੀ ਇੱਥੇ ਕਿਉਂਕਿ ਇਹ ਇਹ ਸੰਭਾਵਨਾਵਾਂ ਨੂੰ ਸਿਰੇ ਤੋਂ ਖਾਰਜ ਨਹੀਂ ਕਿ ਤੁਸੀਂ ਪਹਿਲਾਂ ਕਹਿਤਾ ਹੈ ਕਿਉਂਕਿ ਬੀਜੇਪੀ ਨੂੰ ਜਿਹੜੀ ਵੋਟ ਰਾਜਨੀਤੀ ਤੇ ਰਣਨੀਤੀ ਦਾ ਕਾਫੀ ਗਿਆਨ ਹੋ ਗਿਆ ਤੇ ਧਰੁਵੀਕਰਨ ਬਹੁਤ ਆਸਾਨ ਹੋ ਜਾਂਦਾ ਬਹੁਤ ਥਾਵਾਂ ਤੇ ਪੰਜਾਬ 'ਚ ਇਹ ਟੇਢੀ ਖੀਰ ਆ ਭਾਵੇਂ ਉਹਨਾਂ ਨੇ ਦਲਿਤ ਪੱਤੇ ਤੋਂ ਲੈ ਕੇ ਹਿੰਦੂ ਸ਼ਹਿਰੀ ਵੋਟਾਂ ਤੱਕ ਹਰ ਚੀਜ਼ ਕੀਤੀ ਤੇ ਕਰਨੀ ਵੀ ਆ ਅੱਗੇ ਕੋਈ ਵੱਡੀ ਗੱਲ ਨਹੀਂ ਕਿ ਸ਼ਹਿਰੀ ਸੀਟਾਂ ਦੇ ਵਿੱਚੋਂ ਕਾਫੀ ਸੀਟਾਂ ਤੇ ਉਹਨਾਂ ਦਾ ਵੱਡਾ ਅਸਰ ਵੀ ਰਹਿ ਜਾਏ ਜਾਂ ਅਗਲੇ ਦਿਨਾਂ ਦੇ ਵਿੱਚ ਉਹ ਇਸ ਮਸਲੇ ਨੂੰ ਸ਼ਾਇਦ ਐਡਰੈਸ ਕਰਨ ਦੀ ਕੋਸ਼ਿਸ਼ ਵੀ ਕਰਨ ਇੱਕ ਪਹਿਲੂ ਆ ਲੇਕਿਨ ਇਹਦੇ ਨਾਲ ਹੀ ਅਗਲਾ ਪਹਿਲੂ ਗੱਲ ਇਹ ਨਹੀਂ ਗੀ ਕਿ ਅਸੀਂ ਕਿਸ ਵਿਚਾਰ ਜਾਂ ਵਿਚਾਰਧਾਰਾ ਦੇ ਥੋੜਾ ਜਿਹਾ ਟੇਢੇ ਪਾਸਿਓਂ ਤੁਰਦੇ ਹਾਂ ਖਬਰ ਤਾਂ ਖਬਰ ਹੁੰਦੀ ਆ ਇਸੇ ਨਾਲ ਜੁੜਦੀ ਇੱਕ ਖਬਰ ਸੀ ਕਿ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੁਝ ਚੀਜ਼ਾਂ ਦਾ ਰਾਮ ਰੌਲਾ ਪਿਆ
ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹਨਾਂ ਦੀ ਸੈਨੇਟ ਸਿੰਡੀਕੇਟ ਦੇ ਜਿਹੜੇ ਮਸਲੇ ਨੇ ਉਹਦੇ ਵਿੱਚ ਗਿਣਤੀ ਤੱਕ ਘਟਾਇਆ ਜਾਣਾ, ਨਾਮਜ਼ਦਗੀ ਵਧਾਈ ਜਾਣੀ, ਚੋਣ ਪ੍ਰਕਿਰਿਆ ਰਾਹੀਂ ਆਉਣ ਵਾਲੇ ਬੰਦਿਆਂ ਦੇ ਖੰਭ ਕੁੱਤਰਨੇ ਜਾਂ ਉਹਨਾਂ ਦੀ ਸੀਟਾਂ ਘਟਾ ਦੇਣੀਆਂ ਗ੍ਰੈਜੂਏਟ ਹਲਕਿਆਂ ਚੋਂ। ਤੇ ਇੱਕ ਹੋਰ ਗੱਲ ਕਿ ਲਗਭਗ 3 ਦਰਜਨ ਤੋਂ ਵੱਧ ਜਿਹੜੇ ਪੰਜਾਬ ਦੇ ਕਾਲਜ ਹੈ, ਖਾਸ ਤੌਰ ਤੇ 200 ਕਿਲੋਮੀਟਰ ਤੋਂ ਪਾਰ ਜਿਹੜੇ ਪੈਂਦੇ ਆ, ਉਹਨਾਂ ਨੂੰ ਕਹਿਣਾ ਕਿ ਤੁਸੀਂ ਕਿਸੇ ਹੋਰ ਯੂਨੀਵਰਸਿਟੀ ਨਾਲ ਅਫੀਲੀਏਸ਼ਨ ਲੈ ਲਓ, ਜਿਵੇਂ ਅਬੋਹਰ, ਫਾਜ਼ਿਲਕਾ, ਉਹ ਵੀ ਇੱਕ ਬੜਾ ਵੱਡਾ ਰਾਮ ਰੌਲਾ ਹੈ। ਸੋ ਜਿਹੜੀ ਯੂਨੀਵਰਸਿਟੀ ਸਿੱਧੀ ਸੈਂਟਰ ਦੇ ਪ੍ਰਬੰਧ ਨਾਲ ਜੁੜਦੀ ਹੈ, ਜਿਹਦੇ 'ਚ ਪੰਜਾਬ ਕਾਫੀ ਪੈਸੇ ਦਿੰਦਾ ਰਿਹਾ ਪੁਰਾਣੇ 'ਚ, ਔਰ ਪੰਜਾਬ ਦੇ ਨਾਂ 'ਤੇ ਪੰਜਾਬ ਦੀ ਯੂਨੀਵਰਸਿਟੀ ਲਾਹੌਰ ਦੇ ਬਦਲੇ 'ਚ ਮਿਲੀ ਸੀ, ਉੱਥੇ ਸਿਆਸਤ ਕਰਨੀ, ਫਿਰ ਕਹਿਣਗੇ, ਕਹਿੰਦੇ ਨੇ, ਕਹੀਏ ਨਾ ਤਾਂ ਕਰੀਏ ਕੀ, ਪੰਜਾਬ ਯੂਨੀਵਰਸਿਟੀ ਦਾ ਬਚੇ ਰਹਿਣਾ, ਮੂਲ ਸਰੂਪ ਨਾਲ ਬਚੇ ਰਹਿਣਾ, ਕਾਲਜਸ ਦੇ ਨਾਲ ਜੁੜੇ ਰਹਿਣਾ, ਇਹਦੀ ਸ਼ਾਇਦ ਰੂਹ ਹੋਊਗੀ। ਜੇ ਰੂਹ ਮਾਰ ਦਿਓਗੇ, ਕਿੰਨੇ ਚਿਰ ਵਿਚਾਰ ਜਾਂ ਸੰਸਥਾਵਾਂ ਬਚਣਗੀਆਂ। ਖੈਰ, ਆਲੋਚਨਾ ਨਹੀਂ, ਇਹ ਸੁਝਾਅ ਹੈ ਕਿ ਇਸ ਤਰ੍ਹਾਂ ਦੀ ਸਿਆਸਤ ਨਾ ਖੇਡੋ ਜਿਹੜੀ ਲਗਭਗ ਅੱਧੀ ਸਦੀ ਤੋਂ ਤੁਰੀ ਆਉਂਦੀ ਆ ਤੇ ਬੜੇ ਸਾਬਤ ਕਦਮੀ ਤੁਰੀ ਆਉਂਦੀ ਆ, ਉਹਦੇ ਕਦਮ ਜਿਹੜੇ ਉਹ ਡਗਮਗਾ ਨਾ ਜਾਣ। ਮੈਂ ਜ਼ਰੂਰ ਇੱਥੇ ਟਿੱਪਣੀ ਤੁਹਾਡੀ ਲਊਂਗਾ। ਦੇਖੋ ਰੰਧਾਵਾ ਜੀ, ਬਹੁਤ ਅਹਿਮ ਮੁੱਦਾ ਤੁਸੀਂ ਛੇੜਿਆ। ਇਹ ਜਿਹੜੀਆਂ ਯੂਨੀਵਰਸਿਟੀਆਂ ਨੇ, ਇਹ ਅਦਾਰੇ ਨੇ, ਇੱਥੋਂ ਸਾਡੇ ਵਿਦਿਆਰਥੀ ਜਾਂਦੇ ਨੇ, ਯੰਗ ਨੌਜਵਾਨ ਜਿਹੜੇ ਬੰਦੇ ਆ ਉੱਥੇ ਜਾ ਕੇ ਆਪਣੇ ਮੁੰਡੇ ਹੋਏ, ਕੁੜੀਆਂ ਹੋਏ, ਸਾਰੇ ਜਾਂ ਤਮਾਮ ਉਹ ਜਿਹੜੇ ਵਿਅਕਤੀ ਆ ਜਿਹੜੇ ਆਪਣੀ ਉਚੇਰੀ ਸਿੱਖਿਆ ਲੈਣਾ ਚਾਹੁੰਦੇ, ਇਹ ਜਾ ਕੇ ਲੈਂਦੇ ਨੇ। ਤੇ ਉੱਥੋਂ ਫਿਰ ਸਾਡੇ ਵਿਦਵਾਨ ਨਿਕਲਦੇ ਨੇ, ਲੇਖਕ ਨਿਕਲਦੇ ਨੇ, ਬੁੱਧੀਜੀਵੀ ਨਿਕਲਦੇ ਨੇ, ਉਹ ਜਾ ਕੇ ਪੂਰੇ ਚਾਹੇ ਭਾਰਤ ਹੋਵੇ, ਪੰਜਾਬ ਹੋਵੇ ਜਾਂ ਵੱਖਰੀਆਂ ਵੱਖਰੀਆਂ ਥਾਵਾਂ ਤੇ ਜਾ ਕੇ ਉਹ ਆਪਣੇ ਮੁਲਕ ਦੀ, ਆਪਣੇ ਸੂਬੇ ਦੀ ਸੇਵਾ ਕਰਦੇ ਨੇ। ਪੰਜਾਬ ਤੋਂ ਪਹਿਲਾਂ ਮੈਂ ਤੁਹਾਨੂੰ ਥੋੜਾ ਜਿਹਾ ਇੱਕ ਹੋਰ ਚੀਜ਼ ਦੱਸਦਾ, ਇੱਕ ਚੀਜ਼ਾਂ ਹੋ ਕੇ ਰਹੀਆਂ। ਤੁਸੀਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇਖੋ, ਕਿਸ ਤਰ੍ਹਾਂ ਉੱਥੇ ਜਿਹੜਾ ਹੈ ਪਕੜ ਬਣਾਈ ਜਾ ਰਹੀ ਹੈ, ਕਿਸ ਤਰ੍ਹਾਂ ਉੱਥੇ ਅੰਦਰ ਲੜਾਈਆਂ ਕਰਵਾਈਆਂ ਜਾ ਰਹੀਆਂ, ਔਰ ਸ਼ਰੇਆਮ ਜਾ ਕੇ ਕੁਛ ਬੰਦੇ ਜਾਂਦੇ ਨੇ ਔਰ ਉੱਥੇ ਜਾ ਕੇ ਸਟੂਡੈਂਟਸ ਨੂੰ, ਉੱਥੋਂ ਦੀ ਲੀਡਰ ਨੂੰ ਵੀ ਤੁਹਾਨੂੰ ਯਾਦ ਹੋਣਾ, ਆਸ਼ਤੀ ਘੋਸ਼ ਸੀ ਉਦੋਂ, ਮੈਨੂੰ ਯਾਦ ਆ ਅੱਜ ਵੀ, ਉਹਨਾਂ ਦਾ ਸਿਰ ਪਾੜਤਾ ਸੀ। ਸਾਰਾ ਕੁਛ ਟੈਲੀਵਿਜ਼ਨ ਤੇ ਨਜ਼ਰ ਆਉਂਦਾ, ਕੌਣ ਬੰਦੇ ਕਰਦੇ ਨੇ ਉਹ ਆਈਡੈਂਟੀਫਾਈ ਹੁੰਦੇ ਨੇ, ਲੇਕਿਨ ਅੱਜ ਤੱਕ ਉਹ ਫੜੇ ਨਹੀਂ ਜਾਂਦੇ। ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਇੱਕ ਹੋਰ ਆ, ਮੈਂ ਥੋੜਾ ਜਿਹਾ, ਕਿਉਂਕਿ ਸੰਦਰਭ ਦੇਣਾ ਬਹੁਤ ਜ਼ਰੂਰੀ ਆ ਕਿ ਕਿਉਂ ਇਹ ਵਿਦਿਅਕ ਅਦਾਰੇ ਖਤਮ ਕੀਤੇ ਜਾ ਰਹੇ ਨੇ। ਅਲੀਗੜ੍ਹ ਮੁਸਲਿਮ ਯੂਨੀਵਰਸਿਟੀ ਹੋਈ, ਉੱਥੇ ਜਾ ਕੇ ਅੰਦਰ ਜਾ ਕੇ ਪੁਲਿਸ ਨੇ ਜੋ ਕੁਛ ਉੱਥੇ ਕੀਤਾ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਕਹਿਣ ਦਾ ਮਤਲਬ ਆ ਕਿ ਇਹੀ ਵਿਦਿਅਕ ਅਦਾਰੇ, ਚਾਹੇ ਪੰਜਾਬ ਯੂਨੀਵਰਸਿਟੀ ਹੋਵੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਵੇ, ਪਟਿਆਲਾ ਯੂਨੀਵਰਸਿਟੀ, ਸਾਡੇ ਜਿਹੜੇ ਧਰੋਹਰ ਨੇ, ਇੱਥੋਂ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਨੇ ਜਾਂ ਸਾਡੇ ਜਿਹੜੇ ਬੁੱਧੀਜੀਵੀ ਇੱਥੋਂ ਨਿਕਲਦੇ ਨੇ, ਉੱਥੇ ਜਾ ਕੇ ਸਿਰਫ ਇਹ ਕੰਟਰੋਲ ਕਰਨਾ ਕਿ ਤੁਸੀਂ ਫਲਾਣੇ ਨਾਲ ਐਫੀਲੀਏਟ ਹੋ ਜਾਓ ਜਾਂ ਉੱਧਰ ਹੋ ਜਾਓ, ਇਹ ਗੱਲ ਉਸੇ ਤਰ੍ਹਾਂ ਦੀ ਆ ਜਾਂਦੀ ਹੈ ਜਿਸ ਤਰ੍ਹਾਂ ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਦਿਨਾਂ 'ਚ ਪ੍ਰਧਾਨ ਮੰਤਰੀ ਨੇ ਮੀਟਿੰਗ ਕਰਕੇ ਇਹ ਕਿਹਾ ਸੀ, ਡੀਲਿਮਿਟੇਸ਼ਨ ਦੀ ਐਕਸਰਸਾਈਜ਼ ਸ਼ੁਰੂ ਹੋਈ ਸੀ ਤਾਂ ਕਿ ਆਹ ਇਲਾਕੇ ਉੱਧਰ ਕਰ ਦਿਓ, ਆਹ ਇਲਾਕੇ ਉੱਧਰ ਕਰਕੇ, ਤੇ ਜਿਹੜਾ ਇਲਾਕਾ ਆਪਾਂ ਨੂੰ ਸੂਟ ਕਰਦਾ, ਜਿੱਥੇ ਸਾਡੀ ਬਹੁ ਗਿਣਤੀ ਆ ਜਾਂ ਘੱਟ ਗਿਣਤੀ ਆ, ਉਹ ਸਾਨੂੰ ਵੋਟਾਂ ਪਾ ਦੇ। ਇਹ ਉਸੇ ਤਰ੍ਹਾਂ ਦਾ ਹੀ ਮਸਲਾ ਹੈ ਰੰਧਾਵਾ ਜੀ। ਮੇਰਾ ਕਹਿਣ ਦਾ ਮਤਲਬ ਆ ਕਿ ਇਹ ਚੀਜ਼ਾਂ ਤੋਂ ਹੁਣ ਤੁਸੀਂ ਦੇਖੋ, ਉਮਰ ਅਬਦੁੱਲਾ ਦਾ ਅੱਜ ਹੀ ਬਿਆਨ ਆਇਆ, ਉਹ ਕਹਿੰਦੇ ਜਿਹੜੀ ਤੁਸੀਂ ਡੀਲਿਮਿਟੇਸ਼ਨ ਜੰਮੂ ਕਸ਼ਮੀਰ ਚ ਕਰਕੇ ਨਵੀਆਂ ਅਸੈਂਬਲੀਆਂ ਬਣਾ ਰਹੇ ਹੋ ਜਾਂ ਜੰਮੂ ਚ ਵੱਧ ਪਾ ਰਹੇ ਹੋ ਸੀਟਾਂ ਸਿਰਫ ਇਸ ਕਰਕੇ ਕਿ ਤੁਸੀਂ ਪਾਵਰ ਚ ਆ ਜਾਓ, 2021 ਚ ਜਦੋਂ ਇਹ ਸਾਰੀ ਮੱਧਮ ਸ਼ੁਮਾਰੀ ਆਪਾਂ ਨੂੰ ਪਤਾ ਹੀ ਆ ਹੋਣੀ ਆ, ਸੈਂਸਿਸ ਹੋ ਰਿਹਾ, ਤੁਸੀਂ ਰੁਕ ਨਹੀਂ ਸਕਦੇ ਕਿਉਂਕਿ ਬਾਕੀ ਪੂਰੇ ਭਾਰਤ ਵਿੱਚ ਵੀ ਇਹ ਗੱਲ ਹੋਣੀ ਆ। ਸੋ ਕਹਿਣ ਦਾ ਮਤਲਬ ਤੁਹਾਡੀ ਗੱਲ ਬਿਲਕੁਲ ਠੀਕ ਆ, ਇਹ ਜਿਹੜੇ ਵਿਦਿਅਕ ਅਦਾਰਿਆਂ ਨੂੰ ਸਿੱਧੇ ਟੇਢੇ ਢੰਗ ਨਾਲ ਕੰਟਰੋਲ ਕਰਨਾ ਔਰ ਕੰਟਰੋਲ ਕਰਕੇ ਉੱਥੇ ਆਪਣੀ ਰਾਜਨੀਤੀ ਸਥਾਪਿਤ ਕਰਨੀ, ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਚਿੰਤਾ ਦਾ ਵਿਸ਼ਾ ਹੈ। ਵੈਸੇ ਤੁਹਾਨੂੰ ਇਹ ਵੀ ਦੱਸਦਾ ਕਿ ਸਾਡੇ ਵਿਦਿਅਕ ਅਦਾਰਿਆਂ ਵਿੱਚ ਚੋਣਾਂ ਵੀ ਨਹੀਂ ਹੋ ਰਹੀਆਂ, ਉੱਥੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਚੋਣਾਂ ਨਹੀਂ ਹੋ ਰਹੀਆਂ, ਲਿੰਗਦੋ ਕਮੇਟੀ ਨੇ ਕਿਹਾ ਹੋਇਆ ਸੀ ਚੋਣਾਂ ਕਰਵਾਈਆਂ ਜਾਣ, ਕਿਉਂਕਿ ਸਾਡੇ ਜਿਹੜੇ ਰਾਜਨੇਤਾ, ਸਿਆਸੀ ਨੇਤਾ, ਇੱਥੋਂ ਤੁਸੀਂ ਦੇਖੋ ਜਿੰਨੇ ਆਪਾਂ ਕਦੇ ਇਸ ਤੇ ਵੀ ਵਿਸ਼ੇ ਤੇ ਵੀ ਗੱਲ ਕਰਾਂਗੇ, ਬੜੇ ਵੱਡੇ ਲੀਡਰ ਆਪਣੇ ਇੱਥੋਂ ਵਿਦਿਆਰਥੀ ਜੀਵਨ ਉਹਨਾਂ ਨੇ ਇੱਥੇ ਸ਼ੁਰੂ ਕੀਤਾ, ਜਿਹੜਾ ਸਿਆਸੀ ਜੀਵਨ ਇੱਥੋਂ ਟ੍ਰੇਨਡ ਹੋਏ, ਟ੍ਰੇਨਡ ਹੋ ਕੇ ਬਾਹਰ ਜਿਹੜਾ ਉਹਨਾਂ ਨੇ ਆ ਕੇ ਪੰਜਾਬ ਜਾਂ ਹੋਰ ਰਾਜਨੀਤੀ। ਮਨਪ੍ਰੀਤ ਜੀ, ਤੁਸੀਂ ਤਾਂ ਦੁੱਖ ਦੀ ਰਾਗ ਛੇੜਦੇ ਹੋ ਅਗਲਿਆਂ ਨੂੰ, ਹੁਣ ਪੁੱਤ ਭਤੀਜੇ ਪਾਲਣੇ ਆ, ਤੁਸੀਂ ਕਹਿੰਦੇ ਹੋ ਉਹ ਆਮ ਲੋਕਾਂ ਚੋਂ ਲੀਡਰ ਆਉਣ, ਉਹ ਆਪ ਆਏ, ਬੜੇ ਔਖੇ ਆਏ, ਉਹਨਾਂ ਨੇ ਬੜੇ ਔਖੇ ਅਹੁਦੇ ਗ੍ਰਹਿਣ ਕੀਤੇ, ਹੁਣ ਆਪਣੀਆਂ ਗਾਂ ਵਿਰਾਸਤਾਂ ਸੌਖੀਆਂ ਟ੍ਰਾਂਸਫਰ ਕਰਨੀਆਂ ਚਾਹੁੰਦੇ ਹੋ, ਤੁਸੀਂ ਨਾ ਛੇੜੋ ਉਹਨਾਂ ਦੇ ਦਰਦ। ਲੇਕਿਨ ਮੈਂ ਸਲਿਊਟ ਕਰਦਾ ਉਹਨਾਂ ਲੋਕਾਂ ਨੂੰ, ਖਾਸ ਤੌਰ ਤੇ ਪਾਲੀ ਭੁਪਿੰਦਰ, ਪੰਜਾਬੀ ਦੇ ਫਿਲਮਕਾਰ ਨੇ, ਪੰਜਾਬੀ ਦੇ ਵੱਡੇ ਨਾਟਕਕਾਰ ਨੇ, ਉਹਨਾਂ ਨੇ ਪੰਜਾਬ ਯੂਨੀਵਰਸਿਟੀ ਦੇ ਮਸਲੇ ਨੂੰ ਬੜੇ ਵਧੀਆ ਤਰੀਕੇ ਨਾਲ ਪੇਸ਼ ਕੀਤਾ, ਦੇਰ ਤੋਂ ਕਰਦੇ ਆ ਰਹੇ, ਉਹਨਾਂ ਨੇ ਮੁੱਖ ਮੰਤਰੀ ਨਾਲ ਗੱਲ ਵੀ ਕੀਤੀ ਸੀ, ਉਹਨਾਂ ਨੂੰ ਭਰੋਸਾ ਵੀ ਦਿੱਤਾ ਜਿਵੇਂ ਉਹਨਾਂ ਦੇ ਸ਼ਬਦਾਂ 'ਚ ਸੀ, ਲੇਕਿਨ ਗੱਲ ਉੱਥੇ ਦੀ ਉੱਥੇ ਆ। ਲੇਕਿਨ ਹੁਣ ਇਹ ਪੇਚਾ ਥੋੜਾ ਵੱਡਾ ਫਸ ਗਿਆ, ਕਿਉਂਕਿ ਜਿਹੜੀਆਂ DAV ਸੰਸਥਾਵਾਂ ਨੇ ਅਬੋਹਰ ਸਾਈਡ ਦੀਆਂ, ਉਹਨਾਂ ਦੇ ਜਿਹੜੇ ਦਿਓ ਕਦ ਪ੍ਰਿੰਸੀਪਲ ਨੇ, ਵੱਡੇ ਵੱਡੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਵਰਗੇ, ਉਹ ਇਕੱਠੇ ਹੋ ਗਏ, ਉਹ ਕਹਿੰਦੇ ਨਾ
ਅਸੀਂ ਕਿਉਂ ਵੱਖਰੇ ਕਰੀਏ, ਕਾਲਜ 50-50 ਸਾਲਾਂ ਦੀ ਸਾਡੀ ਵਿਰਾਸਤ ਆ। ਸੋ ਜਦੋਂ ਘਰ ਦੇ ਵਿੱਚ ਪੇਚਾ ਪੈਂਦਾ ਹੈ ਨਾ, ਫਿਰ ਸਮਝੌਤਿਆਂ ਵੱਲ ਤੁਰਿਆ ਜਾਂਦਾ, ਉਦਾਂ ਪੰਜਾਬ ਦੀ ਕੌਣ ਸੁਣਦਾ ਹੈ? ਪੰਜਾਬ ਦੀ ਤਾਂ ਸੁਣੀ ਜਾਂਦੀ ਹੈ ਸਮੀਕਰਨਾਂ ਤੇ, ਇਕਵੇਸ਼ਨਾਂ ਤੇ, ਵਰਗਾਂ ਤੇ, ਧਰਮਾਂ ਜਾਤਾਂ ਤੇ। ਖੈਰ, ਜਦੋਂ ਪੇਚਾ ਫਸ ਜੇ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਅਗਲੀ ਗੱਲ ਤੇ ਲਾਸਟ ਗੱਲ, ਮਨਪ੍ਰੀਤ ਜੀ, ਕਿਸਾਨ ਮੋਰਚਾ, ਸੰਯੁਕਤ ਕਿਸਾਨ ਮੋਰਚਾ ਇਹ ਕਹਿੰਦਾ ਕਿ ਰੱਖੋ ਸਾਂਭ ਕੇ ਆਪਣੇ ਕਰਜ਼ੇ, ਸਾਡੇ ਤਾਂ ਪਹਿਲਿਆਂ ਤੇ ਲੀਕ ਮਾਰੋ, ਜੇ ਕੁਛ ਕਰਨਾ ਹੈ ਤਾਂ ਸਾਨੂੰ ਨਹੀਂ ਚਾਹੀਦੇ ਤੁਹਾਡੇ ਪੈਕੇਜ। ਤੇ ਨਾਲ ਹੀ ਉਹ ਕਹਿੰਦੇ ਆ ਕਿ ਸੰਯੁਕਤ ਕਿਸਾਨ ਮੋਰਚਾ ਨਵੀਂ ਪਾਰਟੀ ਨਹੀਂ ਬਣਾਉਂਦਾ। ਚਡੋਨੀ ਸਾਹਿਬ, ਧਿਆਨ ਨਾਲ ਚੱਲੋ, ਅਜੇ ਇਹ ਹਥਲਾ ਯੁੱਧ ਲੜ ਲਈਏ ਜੀ। ਰੰਧਾਵਾ ਜੀ, ਤੁਸੀਂ ਗੱਲ ਕੀਤੀ ਸੀ ਆਪਣੇ ਥੋੜੀ ਦੇਰ ਪਹਿਲਾਂ, APMC ਸੀ, ਐਗਰੀਕਲਚਰਲ ਪ੍ਰੋਡਿਊਸ ਮਾਰਕੀਟ ਕਮੇਟੀਜ਼ ਇਹਨਾਂ ਨੂੰ ਕਿਹਾ ਜਾਂਦਾ। ਜਦੋਂ ਇਹ ਖੇਤੀ ਕਾਨੂੰਨ ਆਏ ਸੀ, ਕਿਉਂਕਿ ਮੈਂ ਥੋੜਾ ਜਿਹਾ ਸੰਦਰਭ ਦੇ ਕੇ ਤੇ ਫਿਰ ਨਾਲ ਹੀ ਗੱਲ ਇਹਦੇ ਨਾਲ ਜੋੜੂੰਗਾ। APMC, ਨਰਿੰਦਰ ਸਿੰਘ ਤੋਮਰ ਕਹਿੰਦੇ ਨੇ ਕਿ ਅਸੀਂ APMC ਨੂੰ 1,00,000 ਕਰੋੜ ਤੱਕ ਦਾ ਕਰਜ਼ਾ ਦੇ ਦਿੱਤਾ, ਤੇ ਕਿਸਾਨ ਕਹਿੰਦੇ ਨੇ ਤੁਸੀਂ 1,00,000 ਕਰੋੜ ਤਾਂ ਛੱਡੋ, ਤੁਸੀਂ ਤਾਂ 1 ਕਰੋੜ ਤੱਕ ਦਾ ਵੀ ਨਹੀਂ ਦਿੱਤਾ, ਸਾਨੂੰ ਤਾਂ ਅੱਜ ਤੱਕ ਉੱਥੋਂ ਨਹੀਂ ਮਿਲਿਆ, ਕਹਿਣ ਦਾ ਮਤਲਬ। ਔਰ ਦੂਸਰੀ ਗੱਲ ਉਹਨਾਂ ਨੇ ਨਾਲ ਇਹ ਕਹੀ ਆ ਕਿ ਸਾਨੂੰ ਕਰਜ਼ੇ ਨਹੀਂ ਚਾਹੀਦੇ, ਸਾਡੇ ਜਿਹੜੇ ਕਰਜ਼ਾ ਸਾਡੇ ਤੇ ਇੰਨੀ ਦੇਰ ਦਾ ਖੜਾ, ਜਿਹੜਾ ਤੁਸੀਂ ਸਾਡੇ ਤੇ ਵਿਆਜ ਸੂਦ ਪਾ ਕੇ ਇੰਨਾ ਵੱਡੇ ਕਰਤੇ ਆ, ਉਹਨਾਂ ਨੂੰ ਮਾਫ ਕਰੋ। ਔਰ ਤੁਸੀਂ ਹਰ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ, ਹਰ ਚੋਣ ਪ੍ਰਚਾਰ ਚ ਕਹਿੰਦੇ ਹੋ ਕਰਜ਼ੇ ਮਾਫ ਕਰਾਂਗੇ, ਲੇਕਿਨ ਤੁਸੀਂ ਆ ਕੇ ਕਰਦੇ ਨਹੀਂ। ਇੱਕ ਗੱਲ। ਦੂਸਰੀ ਗੱਲ, APMC, ਮੈਂ ਰੰਧਾਵਾ ਜੀ ਥੋੜਾ ਜਿਹਾ ਦੱਸਦਾ ਕਿ APMC ਐਗਰੀਕਲਚਰ ਪ੍ਰੋਡਿਊਸ ਮਾਰਕੀਟ ਕਮੇਟੀ 15 ਸਾਲ ਹੋ ਗਏ ਬਿਹਾਰ ਦੇ ਵਿੱਚ ਖਤਮ ਹੋਈਆਂ ਹੋਈਆਂ ਨੂੰ, 15 ਸਾਲ ਪਹਿਲਾਂ ਉੱਥੇ ਖਤਮ ਕਰਤੀਆਂ, ਜੋ ਹੁਣ ਇਹਨਾਂ ਨੇ ਕਵਾਇਦ ਇਹਨਾਂ ਖੇਤੀ ਕਾਨੂੰਨਾਂ ਤੋਂ ਕੀਤੀ ਆ ਕਿ ਅਸੀਂ ਮਾਰਕੀਟ ਕਮੇਟੀਆਂ ਖਤਮ ਕਰਕੇ ਇਹਨਾਂ ਨੂੰ ਬਿਲਕੁਲ ਓਪਨ ਮਾਰਕੀਟ ਕਰ ਦਾਂਗੇ ਤੇ ਕਿਸਾਨਾਂ ਨੂੰ ਵੱਧ ਕੀਮਤ ਮਿਲੂਗੀ। ਇਸ ਤਰ੍ਹਾਂ ਹੋਇਆ ਨਹੀਂ। ਆਪਣੇ ਕੋਲ ਬਿਹਾਰ ਦੀ ਐਗਜ਼ਾਮਪਲ ਆ, ਉੱਥੋਂ ਦਾ ਉਦਾਹਰਣ ਆ, ਉੱਥੋਂ ਦਾ ਕਿਸਾਨ ਆਪਣੀ ਹੀ ਜ਼ਮੀਨ ਤੇ ਮਜ਼ਦੂਰ ਬਣ ਗਿਆ। ਆਪਣੀ ਹੀ ਜ਼ਮੀਨ ਤਾਂ ਛੱਡੋ, ਆ ਕੇ ਪੰਜਾਬ ਚ ਆਉਣਾ ਪੈਂਦਾ, ਪੰਜਾਬ ਤੇ ਆ ਕੇ ਦੂਸਰੀਆਂ ਦੀ ਜ਼ਮੀਨਾਂ ਤੇ ਉਹਨੂੰ ਮਜ਼ਦੂਰੀ ਕਰਨੀ ਪੈਂਦੀ ਆ। ਸੋ ਸਾਡੇ ਕੋਲ ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਣਾਂ ਨੇ ਜਿੱਥੇ ਇਹ ਲੱਗਦਾ ਕਿ ਜਿਹੜੀ ਇਹ APMC ਦੀ ਗੱਲ ਕਰਦੇ ਆ ਉਹ ਠੀਕ ਨਹੀਂ ਆ। ਜਿੱਥੋਂ ਤੱਕ ਕਰਜ਼ੇ ਦੀ ਗੱਲ, ਇੱਕ ਥੋੜੀ ਜਿਹੀ ਮੈਂ ਇਹ 'ਚ ਜ਼ਰੂਰ ਐਡ ਕਰਦਾ, ਕਿਸਾਨ ਦਾ ਜਿਹੜਾ ਆਲਰੇਡੀ ਸਿਸਟਮ ਚੱਲ ਰਿਹਾ ਸੀ ਉਹ ਕੋਈ ਬਹੁਤ ਵਧੀਆ ਨਹੀਂ ਸੀ। ਕਮਿਸ਼ਨ ਏਜੰਟਾਂ ਤੋਂ ਲੈ ਕੇ, ਆੜ੍ਹਤੀਆਂ ਤੋਂ ਲੈ ਕੇ, ਜਾਂ ਹੋਰ ਤਮਾਮ ਤਰ੍ਹਾਂ ਦੀਆਂ ਸਰਕਾਰਾਂ ਤੋਂ ਲੈ ਕੇ, ਜਾਂ ਬੈਂਕਾਂ ਤੋਂ ਲੈ ਕੇ, ਉਹਨਾਂ ਦੀ ਜਿਹੜੀ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਸੀ, ਐਕਸਪਲੋਇਟੇਸ਼ਨ ਹੋ ਰਿਹਾ ਸੀ। ਜਿਹੜੀ ਛੱਤ ਥੱਲੇ ਖੜੇ ਸੀ ਉਹ ਛੱਤ ਥੱਲੇ, ਉਹ ਚੋਂਦੀ ਸੀ ਤੇ ਉਹਨੂੰ ਚਾਹੀਦਾ ਸੀ ਕਿ ਉਹਦੀ ਰਿਪੇਅਰ ਹੁੰਦੀ, ਤੇ ਸਰਕਾਰ ਨੇ ਉਹ ਛੱਤ ਹੀ ਪੱਟ ਲਈ। ਹੁਣ ਹੋਇਆ ਤਾਂ ਉਹਦੇ ਨਾਲ ਇਹ ਆ, ਬਜਾਏ ਕਿ ਉਹਨੂੰ ਠੀਕ ਮਿਲੇ। ਸੋ ਕਹਿਣ ਦਾ ਮਤਲਬ ਇਹ ਆ, ਜਦੋਂ ਕਿਸਾਨ ਕਹਿੰਦੇ ਕਿ ਸਾਨੂੰ ਕਰਜ਼ੇ ਨਹੀਂ ਹੋਰ ਚਾਹੀਦੇ, ਸਾਨੂੰ ਤੁਸੀਂ ਜੇ ਨਰਿੰਦਰ ਸਿੰਘ ਤੋਮਰ ਕਹਿੰਦੇ ਕਿ ਤੁਹਾਨੂੰ ਕਰਜ਼ਾ ਹੋਰ ਦਾਂ, ਕਰਜ਼ਾਈ ਤਾਂ ਅਸੀਂ ਪਹਿਲਾਂ ਹੀ ਬਹੁਤ ਆ। ਸਾਡੀਆਂ ਤੁਸੀਂ ਸੁਸਾਈਡ ਰੇਟ ਦੇਖ ਲਓ, ਜਾਂ ਕਿਸਾਨਾਂ ਦਾ ਤੁਸੀਂ ਦੇਖ ਲਓ ਕਿਸ ਤਰ੍ਹਾਂ ਰੋਜ਼ ਉਹ ਆਤਮ ਹੱਤਿਆਵਾਂ ਕਰ ਰਹੇ ਨੇ, ਕਿਸ ਤਰ੍ਹਾਂ ਖੁਦਕੁਸ਼ੀਆਂ ਕਰ ਰਹੇ ਨੇ ਕਰਜ਼ਿਆਂ ਕਰਕੇ। ਕਿਸੇ ਦਾ 1 ਲੱਖ ਦਾ ਕਰਜ਼ਾ, ਕਿਸੇ ਦਾ 2 ਲੱਖ ਦਾ, ਥੋੜੇ ਥੋੜੇ ਕਰਜ਼ਿਆਂ ਪਿੱਛੇ। ਕਦੇ ਤੁਸੀਂ ਦੇਖਿਆ ਕਿਸੇ ਸਨਅਤਕਾਰ ਨੂੰ, ਕਿਸੇ ਵਪਾਰੀ ਨੂੰ, ਕਿਸੇ ਵੱਡੇ ਧਨਾੜ ਨੂੰ ਉਹ ਜਿਹੜਾ ਸਿਰਫ 1-2 ਲੱਖ ਕਰਕੇ, ਜਾਂ ਮੈਂ ਕਹਿੰਦਾ ਉਹਨਾਂ ਤੇ ਕਰੋੜਾਂ ਰੁਪਏ ਖੜੇ ਆ, 1,000 ਕਰੋੜ ਕੀ 10-10 ਹਜ਼ਾਰ ਕਰੋੜ ਖੜੇ ਆ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਨਾ ਹੀ ਉਹਨਾਂ ਨੂੰ ਕੋਈ ਪੁੱਛਦਾ। ਬਲਕਿ ਬੈਂਕਾਂ ਉਹਨਾਂ ਦੇ ਜਿਹੜੇ NPAs ਨੇ, ਨਾਨ ਪਰਫਾਰਮਿੰਗ ਐਸੈਟਸ ਜਿਹਨਾਂ ਨੂੰ ਆਪਾਂ ਕਹਿ ਦਿੰਦੇ, ਉਹ ਮਾਫ ਕਰ ਦਿੰਦੇ, ਜਿਹਨਾਂ ਨੂੰ ਅਸੀਂ ਕਹਿੰਦੇ ਰਾਈਟ ਆਫ ਕਰ ਦਿੰਦੇ ਆ। ਸੋ ਉਹਨਾਂ ਦਾ ਤਾਂ ਹਾਲਤ ਇਹ ਹੈ। ਇਹ ਤਾਂ ਵਿਚਾਰਾ ਜਿਹੜਾ ਕਿਸਾਨ ਆ ਉਹਦਾ 50,000 ਹੋ ਜੇ, 1 ਲੱਖ ਹੋ ਜੇ, ਤਾਂ ਵੀ ਉਹਨੂੰ ਸਲਫਾਸ ਦੀਆਂ ਗੋਲੀਆਂ ਖਾਣੀਆਂ ਪੈ ਜਾਂਦੀਆਂ। ਸੋ ਨਰਿੰਦਰ ਸਿੰਘ ਤੋਮਰ ਹੋਣਾ ਨੂੰ ਇਹਨਾਂ ਚੀਜ਼ਾਂ ਚੋਂ ਨਿਕਲ ਕੇ ਧਰਾਤਲ ਤੇ ਆਉਣਾ ਚਾਹੀਦਾ, ਧਰਤੀ ਤੇ ਆਉਣਾ ਚਾਹੀਦਾ, ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਉਹਨਾਂ ਦਾ ਦਰਦ ਸਮਝਣਾ ਚਾਹੀਦਾ। ਫਿਰ ਪਤਾ ਲੱਗੂ ਕਿ ਜਿਹੜੇ ਕਿਸਾਨ ਉਹ ਕਿੱਥੇ ਖੜੇ ਨੇ ਤੇ ਸਰਕਾਰ ਕਿੱਥੇ ਜਾ ਕੇ ਬੈਠੀ ਹੈ। ਬਿਲਕੁਲ, ਬਹੁਤ ਮਿਹਰਬਾਨੀ ਮਨਪ੍ਰੀਤ ਜੀ, ਕਾਫੀ ਵਿਸਥਾਰ ਦੇ ਵਿੱਚ ਗੱਲਾਂ ਬਾਤਾਂ ਹੋ ਗਈਆਂ। ਅਸੀਂ ਫਿਰ ਜੁੜਦੇ ਹਾਂ ਕੱਲ ਇਸੇ ਵੇਲੇ। ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ ਜੀ।